हाँ जी भाई जी, की हाल चाल आ? किदा सारे वधिया और ठीक ठाक हो? अज 2 जुलाई आ 2023 आ, आपां आ गए सुल्तान फार्म ते क्योंकि अपनी लेबर वापस आ गई आ। तुसीं वेख्या सी ईद तो 3 दिन पहला आपां इन्हां नूं छुट्टी दे दित्ती सी वी जाओ जाके अपने घरां च ईद मना के आओ। ये गए भाई जी, 2 जने इत्थे रहे, मैनूं नहीं सी पता। हुण भाई जी आपां आए आ जिन्हां ने अंब दी तड़ाई लाई हुई आ, 4th दिन आ वड्डी ईद दा। चलो आपां उधर विजिट करदे आ जाके जिथे अंब तोड़िया पिया। आ जाओ कराम भाई, अरे ना तेरा भी दसा मेरा इधर। ये मेरा यार है, मेरा लगोटिया भाई, दफा हो रहा वा 15 तरीक तक। ये जा रहा भाई जी दुबई, उतो इन्हें जाना गां फ्रांस। ये हो रहा परदेसी साडा, ये यार लगोटिया फैसलाबाद। असी रहे हैं कट्ठे, रहे हैं भाई जी इतों कच्ची क्लास को कट्ठे उठे हैं। आ देख पक्या वा अंब, वेख्या करी इनू कहते टपका। आ जा तोड़ी गए ने अज, पेटी थोड़ी सी पेटी बना रहा है। अच्छा, ने कहा तोड़ो फिर एक बार इकट्ठा कर लियो। हाँ देखो भाई जी, अंब मुंडे तोड़ के बूटिया थले छड़ गए, उत्थे डेरे ते बैठे आ। पेटी दी पहला ठकाई होएगी, पेटी रेडी हो जाएगी, फिर इत्थे पेटियां लैके आउणगे इको जगह ते इकट्ठा करके, फिर डा ला के फिर अंब दी पैकिंग करनगे। मैं उन्होंने कहा भी दोवां दिनां नूं इकट्ठा, हुण कल नूं ना जिहड़ा अज इकट्ठा करके रख लो, कल नूं इको वारी पैक कर लियो, बनाओ पेटियां इको वारी। हुण 300-400 पेटी बना के पैक करो फिर इकट्ठी। आ जा ग्राम, एक ही बूटा तोड़िया हा हले बूटे तो मेरे ख्याल नूं। आ देखो लैंसर तोड़े आ भाई जी, कल परसों नूं आपां लटोर दे जिहड़े बूटे आ ना ग्राम भाई, ਉਹ ਵੀ ਤੋੜ ਕੇ ਸਾਰੀ ਪੈਲ ਲਾ ਦੇਣੇ। ਠੀਕ ਹੈ, ਘਰ ਵਾਸਤੇ ਜੀ, ਘਰ ਵਾਸਤੇ। ਹਾਂ ਘਰ ਵਾਸਤੇ ਕੋਈ ਕੁਛ ਯਾਰਾਂ ਸੱਜਣਾਂ ਨੂੰ ਵਾਅਦੇ ਕੀਤੇ ਆ, ਉਹ ਵੀ ਪੂਰੇ ਕਰਨੇ ਆ। ਇੱਧਰ ਤਾਂ ਗਰਮੀ ਬੜੀ ਆ, ਹਬਸ ਹੋਈ ਪਈ ਆ ਬਾਈ ਜੀ। ਆ ਜਾ ਬਾਹਰ ਨਿਕਲੀਏ, ਬਾਈ ਨੇ ਜਾਣਾ ਦੁਬਈ 5-7 ਦਿਨਾਂ ਨੂੰ, ਮੁੜ ਕੇ ਇੱਥੇ ਇਹਨੂੰ ਗੱਡੀ ਪੈ ਜਾਵੇ। दुबारा लिया की मतलब, हुण एक वारी दाना टुट गया बस टुट गया, एक आ लगा वा एक विच लगा, देख लो भाई जी हाथ रख दे गया ते नाल हाथ। आ देख यार बथेरे लोग मैसेज करते थले वीडियो दे, सानू अंब खवा दियो सारे भाई। मैनू दसो किवें लगदा तुहानू अंदरला व्यू जिहड़ा बाग दा, चस आउंदी कि नहीं? बाकी गल्लां फोन ते इत्थों वी इक दफा ना बैक करके दिखाओ व्यू। हां अंबां वाले पलार दा मार के तारा, उत्तों मौसम बड़ा घैंट हो रिहा। अडेरे की छत से भाई आए आप, अज पहला तुहानू कदी नहीं विखाई, उत्तो इधर विखा भाई आके, दूर दूर तक सुकून फील कर सकते हैं तुसी भाई जी, सिर्फ देख के ही। इधर विखा जरा, थोड़े हाथ उच्चे कर ला, घुमा दे इंज करके घूम चार चुपेरे। माशाल्लाह भाई माशाल्लाह, वेखो चल सीधा कर ला। आया है बोर्ड का दायरा वेख लो तुसी भाई, बोर्ड का
ਸਮਾਂ ਭਾਈ ਲੇਬਰ ਦੇ ਰਾਤ ਦੇ ਕੰਮ ਹੈ ਲੇਬਰ ਦੇ ਰਾਤ ਦੇ ਕੰਮ ਲੇਬਰ ਦੇ ਰਾਤ ਦੇ ਕੰਮ ਆ ਦੇਖੋ ਭਾਈ ਜੀ ਲੇਬਰ ਦੇ ਕਹਿੰਦਾ ਰਾਤ ਦੇ ਕੰਮ ਉਹ ਕੀ ਬਾਤ ਆ ਭਾਈ ਇਹ ਲੇਬਰ ਰਾਤੀ ਆਈ ਆ बरकत ही पैनी है आप छत बैठे उन्होंने अपने लुकोया देखो है अगर आप जाके करना शुरू कर दिए भाई आ की कीता ये की कीता की है 10 किलो अंब खा ले होंगे ते इन्होंने उत्ते बह के क्यों खादे मेरी समझ नहीं आई कि अपने वालों सौंदे भी उत्ते आ उत्ते आके सौंदे आ चलो कोई गल नहीं खैर आ कोई नहीं उन्होंने आ ईद तो पहले दे ए तो खैर आ ईद तो पहला भी खैर आ बाद दी भी खैर आ कोई चक्कर नहीं गरीब दे खाना वादा हुंदा रिज़क आ जा दवाई देंगे है इससे तो शाम भाई दाने दशहरी दे आ रख गया आ जा जमया फ्रीज होया कल तो फिर रखा उदो का भाई आजा हकनवाज अच्छा चाह बन रही है भाई ओथे किन्ने जने तीन जने भाई फिर इदा करो तुसी अपना अपना पिज्जा हाथ च करो उन्हां नूं ओथे पहुंचा के आउने हुण कम लगे बेचारे भाई तोड़ रहे ने मुंडे तीन अंब चुको पिज्जा चल रहा है चाचू क्या ही बात चस्के है चस्के क्यों लेना है ये पूरा नहीं होना यार अद्धा तक चलिए हैं क्यों पूरे हां डाडे पीस है 1 2 3 4 5 6 6 पीस 7 8 मैं उन्हें दसया सी बंदे जा रहे हैं भाई 8 पीस कर दे 4 5 6 7 हां 8 9 10 हो जू पूरा चलो हो जू पूरा चाचा बाली मां चल के आओ जी हैं अरे मुंडे बस बस ठीक है दादे ਸ਼ਹਿਜ਼ਾਦਾ ਫੋਨ ਮਹਿੰਤੀ ਕਰ ਰਿਹਾ ਹਾਂਜੀ ਪੂਰੀ ਠੋਕ ਠੁਕਾਈ ਕਰ ਰਿਹਾ ਭਾਈ ਪੇਟੀਆਂ ਦੀ ਸ਼ਹਿਜ਼ਾਦਾ ਉਹ ਆ ਗਏ ਮੁੰਡੇ ਲੈ ਆਫਤਾਰੀ ਦਾ ਟਾਈਮ ਠੀਕ ਹੈ ਲੈ ਹੋ ਜੀ ਬਾਈ ਈਦ ਮੁਬਾਰਕ ਪਹਿਲਾਂ ਮੁਬਾਰਕ ਖਾਨ ਕਾ ਕੋਈ ਮੁਬਾਰਕ ਕੈਸੀ ਗੁਜ਼ਰੀ ਫਿਰ ਪਾਠ ਠੀਕ ਈਦ ਨਹੀਂ ਗੁਜ਼ਰੀ ਹੈ ਹੈ ਅਸਾਂ ਦੇ ਨਹੀਂ ਆ ਗਏ ਇੱਥੇ ਗੁਜ਼ਰੀ ਹੈ ਇਹ ਦੱਸ ਇਹ ਇੱਥੇ ਸੀਗਾ ਮੈਂ ਇੱਥੇ ਸੀ ਆ ਵੀ ਇੱਥੇ ਸੀ ਅੱਛਾ ਬਾਈ ਆ ਦੋ ਜਣੇ ਇੱਥੇ ਸੀ ਲਓ ਸਾਨੂੰ ਪਤਾ ਹੀ ਨਹੀਂ ਧੰਨਵਾਦ ਆ ਜਾ ਚਾਹ ਲੈ ਕੇ ਤੇਰਾ ਪਿਆ ਵਿੱਚ ਹੈ ਧੰਨਵਾਦ ਆ ਲੈ ਇੱਥੇ ਆਈਏਗਾ ਫੋਨ ਕਿਤੇ ਹੈ ਫੋਨ ਕਿਤੇ ਇੱਥੇ ਆਈਏਗਾ ਪੀਜ਼ਾ ਹੋਰ ਖਾਣਾ ਨਹੀਂ ਵੈਸੇ ਹਾਂ ਆ ਜਾਂਦਾ ਨਹੀਂ ਮੈਂ ਚਾਹ ਨਹੀਂ ਪੀਣੀ ਪੀ ਆ ਖਾ ਤੂੰ ਮੈਂ ਨਹੀਂ ਪੀਂਦੇ ਮੈਂ ਨਹੀਂ ਚਾਹ ਪੀਂਦਾ ਕਮਾ ਹੋਰ ਨਹੀਂ ਨਹੀਂ ਬਸ ਮੈਂ ਆ ਲੈ ਲਿਆ ਥੋੜਾ ਜਿਹਾ ਸਤਾਦ ਲੈਣਾ ਤੂੰ ਤਾਂ ਗੱਲ ਕਰ ਬਟ ਪਿਆ ਮੈਂ ਬਸ ਮੇਰਾ ਵੀਰਾ ਮੈਂ ਕਿਉਂ ਲੋ ਬਾਈ ਨੂੰ ਪਸੰਦ ਨਹੀਂ ਆਇਆ ਹਨਾ ਨਹੀਂ ਪਸੰਦ ਨਹੀਂ ਤੂੰ ਖਾ ਲੋ ਨਹੀਂ ਮੈਂ ਨਹੀਂ ਖਾਣਾ ਮੈਂ ਹੌਟ ਨਹੀਂ ਖਾਦੇ ਰੋਟੀ ਖਾਦੀ ਸੀ ਤੁਹਾਨੂੰ ਭੁੱਖ ਲੱਗੀ ਹੋਣੀ ਮੈਂ ਖਾ ਕੇ ਆਇਆ ਮੈਂ ਉੱਥੇ ਰੁਕਿਆ ਹੀ ਤਾਂ ਅਸੀਂ ਆਪਦੇ ਵਾਸਤੇ ਇੱਕ ਅਲੱਗ ਡੀਲ ਲਈ ਸੀ ਬੁੱਕੇ ਦਾ ਲਾਲਾ ਕਿਉਂ ਤੁਸੀਂ ਕਿਉਂ ਨਹੀਂ ਖਾ ਰਹੇ ਇਹ ਮੱਬਤ ਵੰਡਦਾ ਪਿਆ ਹੁਣ ਕਰਾ ਦੇਣਾ ਤੁਸੀਂ ਫਿਰ ਸਾਡੇ ਬੇਲੀ ਜੇ ਨਾ ਯਾਰ ਜੀ ਜੀ ਮੈਂ ਜੀ ਉਹਨਾਂ ਦਾ ਹਾਂ
ਹਾਂ ਜੀ ਅੱਲਾ ਦਾ ਨੇਕ ਬੰਦਾ ਹੈ ਜੀ ਕੀ ਕਹਿੰਦਾ ਬਾਈ ਮੈਂ ਕਿ ਮੂਵੀ ਬਣਾ ਤਾਂ ਨਹੀਂ ਪਾਇਆ ਮੂਵੀ ਬਣਦੀ ਪਈ ਆ ਇੱਥੇ ਖਾਈ ਬੈਠਿਆ ਨਾ ਫਾਕੂ ਜੀ ਤੱਕ ਬਹੁਤ ਤਲ ਮਿਲੀ ਆ ਨਾ ਅੱਜ ਮਿਲੀ ਆ ਸੱਚੀ ਆ ਕੀ ਕੀਤੀ ਕਰਾ ਆਇਆ ਮੈਨੂੰ ਕਸਮੇ ਖੁਦਾ ਦੀ ਵੀ ਪਤਾ ਹੀ ਨਹੀਂ ਸੀ ਲੈ ਬਾਈ ਮੈਂ ਅੱਗੇ ਦੱਸ ਕੇ ਹਟਿਆ ਅਮਾਨ ਖੁਦਾ ਦੀ ਨਹੀਂ ਸੀ ਮੈਨੂੰ ਪਤਾ ਵੀ ਆ ਮੁੰਡਾ ਤੇ ਮੁੰਡੇ ਇੱਥੇ ਆ ਮੇਰੇ ਭਾਅ ਦਾ ਤੂੰ ਉਦੋਂ ਕਿਰਾਇਆ ਮੰਗਾਇਆ ਪੰਜ ਬੰਦਿਆਂ ਦਾ 10,000 ਰੁਪਇਆ ਤੂੰ ਕਹਿ ਸੈਂਡ ਕਰਦੇ ਸੀ ਜਾਣਾ ਮੈਂ ਕਿਹਾ 10,000 ਰੁਪਇਆ ਪੰਜਾਂ ਦਾ ਕਿਰਾਇਆ ਸਾਰੇ ਹੀ ਚਲ ਗਏ ਮੈਨੂੰ ਨਹੀਂ ਸੀ ਬੰਦਾ ਇੱਥੇ ਆ ਮੈਨੂੰ ਨਹੀਂ ਸੀ ਬਾਈ ਯਾਰ ਤੀ ਇਹ ਗੱਡੀ ਲੜੇ ਨਾ ਖੜੇ ਉਹ ਤੁਹਾਡਾ ਮਾਮਾ ਹੈ ਨਾ ਜਿਹੜੀ ਗੱਡੀ ਦਾ ਇਨਾਮ ਨਹੀਂ ਦੇਣਾ ਗੱਡੀ ਫਜਾ ਰੱਖਦਾ ਲੈ ਬਈ ਮਾਮੇ ਦਾ ਵੀ ਇੱਕ ਗਿਲਾ ਆ ਗਿਆ ਮਾਮਾ ਉੱਥੋਂ ਗੱਡੀ ਤੋਂ ਆ ਚੱਕਣ ਆਉਂਦਾ ਹੈ ਨਾ ਪੇਟੀਆਂ ਅੰਬਾਂ ਦੀਆਂ ਇੱਥੋਂ ਤੇ ਕਹਿੰਦੇ ਇਨਾਮ ਨਹੀਂ ਦਿੰਦਾ ਗੱਡੀ ਲਦਾ ਕੇ ਮਿਲਦਾ ਹੁੰਦਾ ਕਿੰਨਾ ਹੁੰਦਾ 100-200 ਰੁਪਇਆ ਇਨਾਮ ਹੁੰਦਾ 100-200 ਮਿਲਦਾ ਤੂੰ ਸੰਦ ਕੋਈ ਨਹੀਂ ਚਲੋ ਮੈਂ ਆਰਡਰ ਲਾ ਦੇਣਾ ਭਾਈ ਉਹਨੂੰ ਇਹ ਹੁਣ ਬਾਈ ਜੀ ਸਿਰੇ ਆ ਹਨਾ ਇਹ ਸਾਡੇ ਦੂਮੇ ਆ ਸਾਡੇ ਸਿਰੇ ਆ ਮੈਨੂੰ ਨਹੀਂ ਸੀ ਪਤਾ ਹੈ ਰਿਸ਼ਤੇਦਾਰੀ ਤਾਂ ਹੀ ਰੱਖੀ ਦੇਹੀ ਬਾਗ ਹਾਂ ਆਂਦਾ ਮਾਮੇ ਨੂੰ ਆਖ ਰਿਸ਼ਤੇਦਾਰੀ ਉਹਦਾ ਇੱਥੇ ਰੱਖ ਰੱਖ ਕੇ ਇੱਥੇ ਬਾਗ ਹੈ ਇਹ ਤੇ ਕਾਰੋਬਾਰੀ ਬਣ ਹਾਂ ਸਹੀ ਹੈ ਬਾਊ ਕਿੰਨੀ ਪੇਟੀ ਠੋਕ ਲਈ ਵੀਰੇ ਪਤਾ ਕਹਿ ਨਹੀਂ ਨਹੀਂ ਭਾਈ ਕਹਿੰਦਾ ਜੀ ਇਸ ਟਾਈਮ ਤੁਸੀਂ ਆਇਆ ਕਰੋ ਇੱਕ ਬੋਤਲ 1.5 ਲੀਟਰ ਦੀ ਲਈ ਆਇਆ ਕਰੋ ਠੀਕ ਹੈ ਬਾਈ ਠੀਕ ਹੈ ਚੱਲਦਾ ਰਹਿ ਜਾ ਕੋਕ ਨਹੀਂ ਪੀਣੀ ਗੱਲ ਸੁਣ ਲਓ ਬਾਈ ਤੁਸੀਂ ਵੀ ਸਾਰੇ ਕੋਕ ਨਹੀਂ ਪੀਣੀ ਠੀਕ ਹੋ ਗਿਆ ਕੋਕ ਨਾਲ ਪੱਕਾ ਪੱਕਾ ਬਾਈਕਾਟ ਗੱਲ ਸੁਣ ਲਓ ਬਾਈ ਕੋਕ ਨਹੀਂ ਪੀਣੀ ਆਪਦੇ ਘਰਾਂ 'ਚ ਵੀ ਫੋਨ ਕਰਕੇ ਕਹਿ ਦਿਓ ਕੋਕ ਦੀ ਬੋਤਲ ਬਿਲਕੁਲ ਨਹੀਂ ਪੀਣੀ ਕਿਸੇ ਪਰੌਣੇ ਨੂੰ ਨਹੀਂ ਪਿਉਣੀ ਨੀਰੀ ਜ਼ਹਿਰ ਹੈ ਨੀਰੀ ਜ਼ਹਿਰ ਹੈ ਚਾਚਾ ਰਿਪੋਰਟਾਂ ਆ ਗਈਆਂ ਲੈਬਾਰਟਰੀਆਂ ਨੇ ਟੈਸਟ ਕਰਕੇ ਹੁਣ ਤਾਂ ਰਿਪੋਰਟਾਂ ਦੇ ਦਿੱਤੀਆਂ ਭਾਈ ਕੋਕ ਬਾਈ ਜੀ ਬਿਲਕੁਲ ਨਹੀਂ ਪੀਣੀ ਕਿਸੇ ਬੰਦੇ ਨੇ ਅੱਜ ਦੀ ਬਾਈ ਜੀ ਆਹ ਸੂਰਤ ਹਾਲ ਆ ਗਰਮੀ ਬਹੁਤ ਜ਼ਿਆਦਾ ਗਰਮੀ ਆ ਬਸ ਹੋਇਆ ਵਾ ਬਾਰਿਸ਼ ਪਏਗੀ ਇਨਸ਼ਾਅੱਲਾ ਤਾਲਾ ਮੌਸਮ ਤੇ ਹੋਇਆ ਬਾਈ ਜੀ ਬਾਰਿਸ਼ ਵਾਲਾ ਅੱਜ ਚੌਥਾ ਦਿਨ ਆ ਵੱਡੀ ਈਦ ਦਾ ਬਾਈ ਜੀ ਤੇ ਆਪਣੀ ਲੇਬਰ ਕੱਲ ਤੇ ਰਾਤ ਦੀ ਵਾਪਸ ਆਈ ਹੈ ਹਨਾ ਕੱਲ ਰਾਤੀ ਵਾਪਸ ਆ ਗਏ ਸੀ ਈਦ ਦੇ ਤੀਸਰੇ ਦਿਨ ਵਾਪਸ ਮੁੰਡੇ ਮੁੜ ਕੇ ਆ ਗਏ ਸੀ ਮੁਜ਼ੱਫਰਗੜ ਤੋਂ ਇਹ ਹੁਣ ਚਾਚੂ ਸਵੇਰੇ ਭਰਾਈ ਕਰਾਵਾਂਗੇ ਇਕੱਠੀ ਨਹੀਂ ਆ ਹੁਣ ਮੌਸਮ ਦਾ ਨਹੀਂ ਪਤਾ ਯਾਰ ਅੱਛਾ ਹਾਂ ਬਾਈ ਮੌਸਮ ਖਰਾਬ ਆ ਬਾਰਿਸ਼ ਕਿਸੇ ਵੇਲੇ ਵੀ ਆ ਸਕਦੀ ਆ ਭਰਾ ਦਿਓ ਕਿਉਂਕਿ ਪਤਾ ਕੀ ਇਹ ਜਦੋਂ ਬਣ ਜਾਂਦਾ ਫਿਰ ਦਾਗ ਆਹੋ ਦਾਗ ਪੈ ਜਾਂਦਾ ਬਾਰਿਸ਼ ਹੀ ਪੈ ਜਾਵੇ ਪਾਣੀ ਦੇ ਫਿਰ ਦਾਗ ਪੈ ਜਾਵੇ ਪੈਰ ਉੱਠਦੀ ਨਹੀਂ ਜੀ ਹਾਂ ਪੈਰ ਦੀ ਫਿਰ ਬਾਈ ਚੱਸ ਨਹੀਂ ਆਉਣੀ ਜੇ ਉੱਤੇ ਪੈ ਗਿਆ ਮੀਂਹ ਸਾਰੇ ਕੰਮ ਹੁੰਦਾ ਰੱਬ ਦੇ ਕੰਮਾਂ ਦਾ ਕਿਹੜਾ ਪਤਾ ਬਿਲਕੁਲ ਬਾਰਿਸ਼ ਪੈ ਵੀ ਸਕਦੀ ਨਹੀਂ ਜੀ ਲੱਗਦਾ ਸੀ ਜਿੰਨਾ ਕੀਤਾ ਉਹਨੂੰ ਕਰ ਲਈਏ ਕਬਰ ਆਪਣਾ ਕੁੰਝ ਲਓ ਜਿਹੜਾ ਹੈਗਾ ਟਾਈਮ ਨਾ ਲੱਗ ਜੂਗੀ ਜਿਹੜੀ ਪਰੇਸ਼ਾਨੀ ਕੋਈ ਮਸਲਾ ਨਹੀਂ ਕੁੰਝ ਲਓ ਕੋਈ ਨਹੀਂ ਸਹੀ ਹੈ ਬਾਕੀ ਚਾਚਾ ਇੱਕ ਆਪਣਾ ਸਵੇਰੇ ਸਿੰਜੜੀ ਦੀ ਗੱਡੀ ਦੇਣੀ ਹੈ